ਬਟਾਲੇ ਦੇ ਇਹ ਦੋਵੇਂ ਭਰਾ ਜਿੱਥੇ ਨੌਕਰੀ ਵੀ ਕਰਦੇ ਹਨ, ਉੱਥੇ ਹੀ ਇੱਕ ਪਿਗ ਫਾਰਮ ਵੀ ਚਲਾਉਂਦੇ ਨੇ। ਚਰਨਜੀਤ ਸਿੰਘ ਅਤੇ ਰਣਜੀਤ ਸਿੰਘ ਪਿਛਲੇ ਕਰੀਬ 13 ਸਾਲਾਂ ਤੋਂ ਇਸ ਧੰਦੇ ਵਿੱਚ ਹਨ। ਚਰਨਜੀਤ ਸਿੰਘ ਬੈਂਕਿੰਗ ਸੈਕਟਰ ਅਤੇ ਉਹਨਾਂ ਦੇ ਛੋਟੇ ਭਰਾ ਰਣਜੀਤ ਸਿੰਘ ਮੋਬਾਈਲ ਫੋਨ ਸੈਕਟਰ ਵਿੱਚ ਕੰਮ ਕਰ ਰਹੇ ਹਨ। ਚਰਨਜੀਤ ਸਿੰਘ ਨੇ MBA ਵੀ ਕੀਤੀ ਹੋਈ ਹੈ। ਇਹਨਾਂ ਦੋਵਾਂ ਵੱਲੋਂ ਸਾਲ 2012 ਵਿੱਚ ਪਿਗ ਫਾਰਮ ਦੀ ਸ਼ੁਰੂਆਤ 22 ਜਾਨਵਰਾਂ ਨਾਲ ਕੀਤੀ ਗਈ ਸੀ। ਅੱਜ ਉਹਨਾਂ ਦੇ ਫਾਰਮ ਵਿੱਚ 200 ਸੂਰ ਹਨ। ਉਹਨਾਂ ਨੇ ਦੱਸਿਆ ਕਿ ਪਿਗ ਫਾਰਮਿੰਗ ਤੋਂ 30 ਤੋਂ 35% ਮੁਨਾਫਾ ਹੋ ਸਕਦਾ ਹੈ। ਸਰ ਦੇਖੋ, ਪਿਗ ਫਾਰਮਿੰਗ ਸਾਡੇ ਕੋਈ ਬੈਕਗਰਾਉਂਡ ਦਾ ਇਹਨਾਂ ਕੋਈ ਤਾਲਕ ਨਹੀਂ ਹੈਗਾ, ਕਿਉਂਕਿ ਆਪਾਂ ਨੂੰ ਤਾਂ ਲੋੜ ਹੀ ਇੱਕ ਸਾਈਡ ਬਿਜ਼ਨਸ ਦੀ। ਹੁਣ ਇਹ ਸਾਈਡ ਬਿਜ਼ਨਸ ਨਹੀਂ ਹੈ, ਹੁਣ ਇਹ ਫੁੱਲ ਟਾਈਮ ਬਿਜ਼ਨਸ ਬਣ ਰਿਹਾ ਵਾ। ਪਹਿਲਾਂ ਹੁੰਦਾ ਸੀ ਇੱਕ ਪਾਰਟ ਟਾਈਮ ਹੈ, ਬਟ ਇਹ ਹੁਣ ਐਸ ਪ੍ਰੈਜ਼ੈਂਟ ਮੈਂ ਇਹਨੂੰ ਐਜ ਏ ਪਾਰਟ ਟਾਈਮ ਕਰਦੇ ਹਾਂ, ਬਟ ਇਹ ਜਿਹੜਾ ਪਾਰਟ ਟਾਈਮ ਵਾਲਾ ਮੈਨੂੰ ਫੁੱਲ ਟਾਈਮ ਨਾਲ ਵਧੀਆ ਪ੍ਰੋਫਿਟ ਦੇ ਰਿਹਾ। ਦੋਵਾਂ ਨੇ ਇਹ ਕਿੱਤਾ ਸ਼ੁਰੂ ਕਰਨ ਤੋਂ ਪਹਿਲਾਂ ਖੇਤੀਬਾੜੀ ਵਿਭਾਗ ਤੋਂ ਸਿਖਲਾਈ ਲਈ ਅਤੇ ਕੰਮ ਸ਼ੁਰੂ ਕਰਨ ਦੇ ਲਈ ਉਹਨਾਂ ਨੂੰ ਲੋਨ ਵੀ ਮਿਲਿਆ ਸੀ। ਬੰਦਾ ਫੁੱਲ ਟਾਈਮ ਕਰੇ ਆਪਣਾ ਤੇ ਬਹੁਤ ਵਧੀਆ ਫਿਊਚਰ। ਮੈਂ ਕਹਿੰਦਾ ਕਿ ਪ੍ਰਾਈਵੇਟ ਸੈਕਟਰ ਜੋਬ ਬਣਾ ਲਓ, ਫਿਰ ਆਪਣਾ ਕੰਮ ਬਹੁਤ ਵਧੀਆ। ਪ੍ਰਾਈਵੇਟ ਸੈਕਟਰ ਵਾਲਿਆਂ ਨੇ ਕਹਿਣਾ ਵਾ ਕਿ ਉੱਠਣਾ ਪੈਣਾ। ਆਪਣੇ ਕੰਮ ਦੇ ਵਿੱਚ ਆ ਕਿ ਤੁਸੀਂ ਬਾਹਰ ਗਰਮੀ ਸਰਦੀ ਆ, ਬਾਰਿਸ਼ ਪੈ ਰਹੀ ਆ, ਚੈੱਕ ਕਰਕੇ ਉੱਠਣਾ ਬਈ ਉੱਠੀਏ ਕਿ ਨਾ। ਪ੍ਰਾਈਵੇਟ ਸੈਕਟਰ ਜਾਂ ਕੋਈ ਸਰਕਾਰੀ ਸੈਕਟਰ ਹੈ, ਤੁਹਾਨੂੰ ਮੀਂਹ ਦੇ ਵਿੱਚ ਵੀ ਕੰਮ ਤੇ ਜਾਣਾ ਪੈਣਾ। ਇੱਥੇ ਬਾਰਿਸ਼ ਪੈ ਰਹੀ, ਤੁਸੀਂ ਚੈੱਕ ਕਰ ਲਓਗੇ ਕਿ ਹਾਂ ਬਾਰਿਸ਼ ਪੈ ਰਹੀ ਹੈ, ਨਹੀਂ ਜਾਣਾ, ਫੇਰ ਚੱਲਾਂਗੇ 10 ਮਿੰਟ ਰੁਕ ਕੇ ਜਾਵਾਂਗੇ। ਆਪਣਾ ਕੰਮ ਆ ਨਾ। ਚਰਨਜੀਤ ਸਿੰਘ ਦੱਸਦੇ ਹਨ ਕਿ ਉਹਨਾਂ ਦਾ ਪਿਛੋਕੜ ਕਿਸਾਨੀ ਨਾਲ ਨਹੀਂ ਰਿਹਾ। ਸ਼ੁਰੂਆਤ ਵਿੱਚ ਉਹਨਾਂ ਦੇ ਪਿਤਾ ਵੀ ਇਸ ਕੰਮ ਲਈ ਰਾਜ਼ੀ ਨਹੀਂ ਸਨ। ਕਿਉਂਕਿ ਮੇਰੀ ਜਿਹੜੀ ਬੈਕਗਰਾਉਂਡ ਹੈ ਨਾ, ਉਹ ਕਿਉਂਕਿ ਉਹ ਮੇਰੇ ਨਾਲ ਐਗਰੀ ਨਹੀਂ। ਉਹ ਸੋਚ ਆ ਵੀ ਹੁਣ ਤੂੰ ਗੋਹਾ ਸੁੱਟੇਗਾ ਜਾਂ ਇੱਦਾਂ ਇਹ ਉਹ, ਬਟ ਮੈਨੂੰ ਪਤਾ ਸੀ ਕਿ ਮੈਂ ਇਹ ਕਰ ਸਕਦਾ ਵਾਂ। ਚਲੋ ਹੌਲੀ ਹੌਲੀ ਲੱਗੇ ਰਹੇ ਤੇ ਹੁਣ ਤੇ ਬਹੁਤ ਵਧੀਆ ਚੱਲ ਰਿਹਾ ਹੈ। ਚਰਨਜੀਤ ਸਿੰਘ ਮੁਤਾਬਕ ਕਰੋਨਾ ਕਾਲ ਦੌਰਾਨ ਉਹਨਾਂ ਨੂੰ ਘਾਟੇ ਦਾ ਸਾਹਮਣਾ ਵੀ ਕਰਨਾ ਪਿਆ, ਪਰ ਉਹਨਾਂ ਵੱਲੋਂ ਮਿਹਨਤ ਜਾਰੀ ਰੱਖੀ ਗਈ। ਇੱਕ ਸਹਾਇਕ ਧੰਦਾ ਨਹੀਂ, ਇਹ ਹੁਣ ਇੱਕ ਬਿਜ਼ਨਸ, ਇੱਕ ਵਿਵਸਾਏ ਹੈ। ਇਹ ਜਿੰਨਾ ਵੱਡਾ ਬੰਦਾ ਮਿਹਨਤ ਕਰ ਸਕਦਾ, ਜੀ ਜਿੰਨੀ ਮਿਹਨਤ ਕਰੇਗਾ ਓਨਾ ਹੀ ਫਲ ਪਾਏਗਾ ਇਹਦੇ ਵਿੱਚ। ਹਾਂਜੀ ਸਰ, ਇਹਦੀ ਜਿਹੜੀ ਜ਼ਿਆਦਾਤਰ ਖਪਤ ਅਸਾਮ, ਗੁਹਾਟੀ, ਨਾਗਾਲੈਂਡ 'ਚ ਹੀ ਹੈ। ਸਾਡਾ ਮਾਲ ਜਿਹੜਾ ਉੱਧਰ ਹੀ ਜਾਂਦਾ। ਲੋਕਲ ਲੈਵਲ 'ਤੇ ਇੰਨਾ ਹਜੇ ਕੋਈ ਇਹਨੂੰ ਇੰਨਾ ਭਰਵਾਂ ਹੁੰਗਾਰਾ ਨਹੀਂ ਮਿਲਿਆ। ਜੇ ਮਿਲੇਗਾ ਤਾਂ ਉਹਦਾ ਸਾਡਾ ਫਾਇਦਾ ਹੀ ਹੈ ਕਿ ਰੇਟ ਹੋਰ ਵਧੇਗਾ। ਸੀਨੀਅਰ ਵੈਟਰਨਰੀ ਅਫਸਰ ਡਾਕਟਰ ਰਜੇਸ਼ ਕੁਮਾਰ ਦਾ ਕਹਿਣਾ ਹੈ ਕਿ ਪਿਗਰੀ ਫਾਰਮਿੰਗ ਨਾਲ ਪੰਜਾਬ ਦੇ ਕਿਸਾਨ ਕਣਕ ਝੋਨੇ ਦੇ ਫਸਲੀ ਚੱਕਰ ਵਿੱਚੋਂ ਨਿਕਲ ਸਕਦੇ ਹਨ, ਕਿਉਂਕਿ ਸਰਕਾਰ ਅਤੇ ਉਹਨਾਂ ਦਾ ਵਿਭਾਗ ਲਗਾਤਾਰ ਕਿਸਾਨਾਂ ਨੂੰ ਪਿਗਰੀ ਫਾਰਮਿੰਗ ਲਈ ਪ੍ਰੇਰਿਤ ਕਰ ਰਿਹਾ ਹੈ। ਕਿਉਂਕਿ ਇਹਦਾ ਐਡਵਾਂਟੇਜ ਹੈ, ਆਪਾਂ ਤਾਂ ਰਿਕਮੈਂਡ ਕਰਨੇ ਆ ਫੀਡ, ਪਰ ਪਿਗਰੀ ਫਾਰਮ ਨੂੰ ਕਿਚਨ ਵੇਸਟ ਹੁੰਦਾ, ਉਹ ਵੀ ਉੱਤੇ ਵੀ ਨੂੰ ਪਾਲਿਆ ਜਾ ਸਕਦਾ। ਕੋਈ ਬਹੁਤਾ ਐਕਸਪੈਂਸਿਵ ਧੰਦਾ ਨਹੀਂਗਾ। 120 ਦਿਨ ਅਪਰੋਕਸੀਮੇਟ ਸੂਰੀ ਸਾਲ 'ਚ 2 ਵਾਰੀ ਜਿਹੜਾ ਆਪਾਂ ਸੂਰੀ ਰੱਖਣੀ ਹੈ, ਫੀਮੇਲ ਜਿਹੜਾ 2 ਵਾਰੀ ਸੂ ਪੈਂਦੀ ਹੈ। ਇੱਕ ਸੂਏ 'ਚ 8 ਤੋਂ 10 ਬੱਚੇ ਦੇ ਦਿੰਦੀ ਹੈ। ਠੀਕ ਹੈ, ਬਿਮਾਰੀ ਵੀ ਕੋਈ ਬਹੁਤ ਜ਼ਿਆਦਾ ਨਹੀਂ ਲੱਗਦੀ। ਉਹ ਮੇਰਾ ਆਪਣਾ ਵਿਚਾਰ ਹੈ ਵੀ ਸਹਾਇਕ ਧੰਦੇ ਸਮੇਂ ਦੇ ਅਨੁਸਾਰ ਬੜੇ ਲਾਹੇਵੰਦ ਧੰਦੇ ਨੇ। ਉਹਨਾਂ 'ਚ ਪਿਗਰੀ ਫਾਰਮ ਲੋਨ ਸਬਸਿਡੀ ਵੀ ਹੈਗੀ ਹੈ। ਠੀਕ ਹੈ, 8 ਲੱਖ ਰੁਪਏ ਤੱਕ ਦਾ ਲੋਨ ਵੀ ਤੁਹਾਨੂੰ ਦੇ ਸਕਦਾ। ਜ਼ਿਆਦਾ ਵੀ ਲੈਣਾ ਚਾਹੁੰਦੇ ਆ ਤਾਂ ਵੀ ਤੁਹਾਨੂੰ ਮਿਲ ਸਕਦਾ ਵਾ। ਪਿਗਰੀ ਫਾਰਮਰ ਵੈਲਫੇਅਰ ਐਸੋਸੀਏਸ਼ਨ ਦੇ ਪੰਜਾਬ ਪ੍ਰਧਾਨ ਹਰਵਿੰਦਰ ਸਿੰਘ ਦਾ ਕਹਿਣਾ ਹੈ ਕਿ ਪੰਜਾਬ ਭਰ ਵਿੱਚ 450 ਦੇ ਕਰੀਬ ਕਿਸਾਨ ਪਿਗ ਫਾਰਮਿੰਗ ਨਾਲ ਜੁੜੇ ਹੋਏ ਹਨ। ਕੁਝ ਕਿਸਾਨ ਅਜਿਹੇ ਵੀ ਹਨ ਜੋ ਜੱਦੀ ਪੁਸ਼ਤੀ ਇਹ ਧੰਦਾ ਕਰ ਰਹੇ ਨੇ। ਉਹ ਦੱਸਦੇ ਹਨ ਕਿ ਪਿਗ ਫਾਰਮ ਲੁਧਿਆਣਾ, ਰੋਪੜ, ਗੁਰਦਾਸਪੁਰ ਅਤੇ ਤਰਨਤਾਰਨ ਜ਼ਿਲ੍ਹਿਆਂ ਵਿੱਚ ਹਨ। ਉਹ ਕਹਿੰਦੇ ਹਨ ਕਿ ਜੇਕਰ ਪੰਜਾਬ ਸਰਕਾਰ ਸੂਬੇ ਵਿੱਚ ਸਲੌਟਰ ਹਾਊਸ ਸਥਾਪਿਤ ਕਰ ਦੇਵੇ ਤਾਂ ਕਿਸਾਨਾਂ ਨੂੰ ਮੁਨਾਫਾ ਮਿਲੇਗਾ।